ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਵੀਂ ਸਵੇਰ ਨਵਾਂ ਸੁਨੇਹਾ, ਨਵੀਆਂ ਉਮੀਦਾਂ ਨਵਾਂ ਉਤਸ਼ਾਹ, ਨਵਾਂ ਚਾਹ ਨਵੇਂ ਰਾਹ, ਨਵੇਂ ਰੰਗ ਨਵੇਂ ਢੰਗ, ਨਵੀਆਂ ਰੀਤਾਂ ਨਵੀਆਂ ਪ੍ਰੀਤਾਂ, ਨਵਾਂ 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 ਜ਼ਿੰਦਗੀ ਵਿੱਚ ਵਾਪਰਦਾ। ਫਰੈਸ਼ ਅਸੀਂ ਵੀ ਹੋਈਏ, ਨਵੇਂ ਹੋਈਏ ਤਾਂ ਹੀ ਨਵਿਆਂ ਨਾਲ ਨਵੇਂ ਨਵੇਂ ਰਵਾਂਗੇ, ਨਹੀਂ ਤੇ ਪੁਰਾਣੇ ਲੱਗਣ ਲੱਗ ਜਾਵਾਂਗੇ, ਪਿੱਛੇ ਰਹਿ ਜਾਵਾਂਗੇ। ਅੱਜ ਗੱਲ ਕਰਦੇ ਹਾਂ, ਅੱਜ ਦਾ ਸੁਨੇਹਾ ਬਾਬਾ ਫਰੀਦ ਸਾਹਿਬ ਜੀ ਤੋਂ। ਮੈਂ ਵੇਖ ਰਿਹਾ ਸੀ, ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਬਗਲਾ ਬੈਠਾ ਕਲੋਲਾਂ ਕਰਦਾ ਹੈ, ਦਰਿਆ ਦੇ ਕੰਢੇ ਉੱਤੇ ਮੱਛੀਆਂ ਫੜਨੇ ਆ, ਨਜ਼ਾਰੇ ਲੈਂਦੇ ਆ, ਖਾਂਦੇ ਆ, ਤੇ ਇੰਨੇ ਨੂੰ ਕੀ ਹੋਇਆ, ਬਾਜ ਆ ਗਿਆ। ਉਹ ਮੱਛੀਆਂ ਮਾਰਦਾ ਬਗਲਾ, ਬਗਲੇ ਨੂੰ ਮਾਰਨ ਵਾਲਾ ਵੀ ਆ ਗਿਆ ਉੱਤੇ। ਅਚਿੰਤੇ ਬਾਜ ਪਏ, ਅਚਿੰਤੇ ਹੀ ਬਾਜ ਪੈ ਗਏ। ਦਰਿਆਵੈ ਕੰਨੈ ਬਗਲਾ, ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ, ਸੋ ਗੱਲ ਹੀ ਰੱਬ ਕੀਆਂ। ਕੁਦਰਤ ਦਾ ਵਿਧਾਨ ਵੇਖੋ, ਜੋ ਚੇਤਿਆ ਹੀ ਨਹੀਂ ਸੀ, ਬੜਾ ਨਜ਼ਾਰਾ ਲੈ ਰਿਹਾ ਸੀ, ਤੇ ਉਹ ਕੁਝ ਹੋ ਗਿਆ ਜੋ ਸੋਚਿਆ ਹੀ ਨਹੀਂ ਸੀ। ਕੋਈ ਪਤਾ ਨਹੀਂ ਕੀ ਹੋ ਜਾਣਾ। ਆਹੀ ਪਲ ਹੈ, ਆਹੀ ਸਮਾਂ। ਬਾਕੀ ਜਿੰਨਾ ਕੁ ਟਾਈਮ ਹੁੰਦਾ ਹੈ, ਸੰਭਾਵਨਾ ਹੁੰਦੀ ਹੈ। ਅਸੀਂ ਮਰਦੇ ਮਰਦੇ ਵੀ ਕਈ ਵਾਰੀ ਜਿੰਦਾ ਰਹਿ ਸਕਦੇ ਹਾਂ। ਕਈ ਵਾਰੀ ਲੱਗਦਾ ਹੁੰਦਾ ਵੀ ਸਾਲ ਹੀ ਬਚੇਗਾ, 10-10 ਸਾਲ ਲੋਕ ਕੱਟ ਜਾਂਦੇ ਆ। ਕਈ ਲੱਗਦਾ ਹੁੰਦਾ ਵੀ ਇਹ ਤਾਂ ਬੜੀ ਉਮਰ ਭੋਗੇਗਾ, ਖੜਾ ਖਲੋਤਾ ਹੀ ਡਿੱਗ ਪੈਂਦਾ, ਉਹ ਹੋ ਗਿਆ। ਸੰਭਾਵਨਾ ਹਮੇਸ਼ਾ ਹੀ ਹੈ। ਤਕੜੇ ਦੇ ਮਰਨ ਦੀ ਸੰਭਾਵਨਾ ਵੀ ਹੈ, ਤੇ ਮਰਦੇ ਦੇ ਮੰਜੀ ਤੇ ਪਏ ਦੇ ਉੱਠਣ ਦੀ ਸੰਭਾਵਨਾ ਵੀ ਹੁੰਦੀ ਹੈ। ਤਾਂ ਕਰਕੇ ਨਾ ਕਈ ਵਾਰੀ ਅਸੀਂ ਡੋਲ ਬੜੀ ਛੇਤੀ ਜਾਂਦੇ ਹਾਂ, ਭਈ ਮੇਰੇ ਨਾਲ ਇੱਦਾਂ ਹੋ ਗਿਆ, ਹੁਣ ਤਾਂ ਮੈਂ ਕਦੇ ਉੱਠ ਹੀ ਨਹੀਂ ਸਕਣਾ, ਹੁਣ ਤਾਂ ਮੇਰੀ ਜ਼ਿੰਦਗੀ 'ਚ ਬਦਲਾਵ ਨਹੀਂ ਆ ਸਕਦਾ, ਹੁਣ ਤਾਂ ਇੱਦਾਂ ਹੋ ਗਿਆ, ਹੁਣ ਤਾਂ ਇੱਦਾਂ ਹੋ ਗਿਆ। ਨਹੀਂ, ਬੜੀਆਂ ਸੰਭਾਵਨਾਵਾਂ ਹੈਗੀਆਂ, ਬੜੇ ਰਾਹ ਹੈਗੇ ਆ ਨਿਕਲਣ ਵਾਲੇ। ਅੱਜ ਦਾ ਸੁਨੇਹਾ ਯਾਦ ਰੱਖਿਓ, ਬੜੇ ਰਾਹ ਹੈਗੇ ਆ ਨਿਕਲਣ ਵਾਲੇ। ਇੱਕ ਬਾਦਸ਼ਾਹ ਨੇ ਆਪਣੇ ਵਜ਼ੀਰ ਨੂੰ, ਬ੍ਰਾਹਮਣ ਸੀ, ਪੰਡਿਤ ਸੀ, ਦਿਮਾਗੀ ਸੀ, ਉਹਦੀ ਕੋਈ ਗਲਤੀ ਹੋਈ ਤੇ ਉਹਨੂੰ ਸਜ਼ਾ ਦਿੱਤੀ ਮੌਤ ਦੀ। ਜਦੋਂ ਮੌਤ ਦੀ ਸਜ਼ਾ ਦਿੱਤੀ ਤੇ ਪੰਡਿਤ ਜੀ ਆਖਣ ਲੱਗੇ, ਬਾਦਸ਼ਾਹ ਸਲਾਮਤ, 1 ਸਾਲ ਦਾ ਟਾਈਮ ਦਿਓ ਨਾ ਮੈਨੂੰ, ਤੇ ਮੈਂ ਤੁਹਾਡੇ ਘੋੜੇ ਨੂੰ ਉੱਡਣਾ ਸਿਖਾ ਸਕਦਾ, ਤੁਹਾਡਾ ਘੋੜਾ ਉੱਡਣ ਲੱਗ ਜਾਏਗਾ। ਉਹ ਕਹਿੰਦਾ, ਹੈ ਘੋੜਾ ਵੀ ਉੱਡ ਸਕਦਾ? ਕਹਿੰਦਾ, ਭਰੋਸਾ ਕਰ ਲਓ, 1 ਸਾਲ ਮੈਨੂੰ ਦੇ ਦਿਓ, ਆਪਣੇ ਘਰ ਰਵਾਂਗਾ, ਆਪਣੇ ਬੱਚਿਆਂ 'ਚ ਰਵਾਂਗਾ, ਸਾਲ ਬਾਅਦ ਤੁਹਾਡਾ ਜੇ ਘੋੜਾ ਨਾ ਉੱਡੇਗਾ ਤੇ ਮੈਨੂੰ ਮਾਰ ਦਿਓ, ਸਜ਼ਾ ਤੇ ਤੁਸੀਂ ਦੇ ਹੀ ਦਿੱਤੀ ਹੈ, ਕਰੋ ਕਿਰਪਾ। ਚਲੋ ਜੀ, ਰਾਜਾ ਸੋਚਦਾ ਹੈ, ਬਾਦਸ਼ਾਹ ਸੋਚਦਾ ਹੈ, ਬਈ ਬੰਦਾ ਕਹਿੰਦਾ ਤੇ ਵੇਖ ਲੈਂਦੇ ਆ, ਮਰਨਾ ਤੇ ਨਹੀਂ ਹੈ ਹੀ, 1 ਸਾਲ ਹੋਰ ਸਹੀ, ਸਾਲ ਦੇ ਵਿੱਚ ਹੋ ਸਕਦਾ ਇਹ ਕਹਿੰਦਾ ਹੈ, ਤੇ ਇਹਨੂੰ ਟਾਈਮ ਦੇ ਦਿੰਦੇ ਆ। ਚਲੋ ਜੀ, ਜਦੋਂ ਪੰਡਿਤ ਜੀ ਘਰ ਆਏ ਤੇ ਪੰਡਤਾਣੀ ਪੁੱਛਦੀ ਉਹਦੇ ਘਰ ਵਾਲੀ, ਕਹਿੰਦੇ, ਜੀ ਤੁਸੀਂ ਇਹ ਕੀ ਕੀਤਾ ਉੱਥੇ? 1 ਸਾਲ ਦਾ ਟਾਈਮ ਲੈ ਲਿਆ, ਘੋੜਾ ਮੈਂ ਉਡਾ ਦਿਆਂਗਾ, ਘੋੜਾ ਤੇ ਉੱਡ ਹੀ ਨਹੀਂ ਸਕਦਾ। ਕਹਿੰਦਾ, ਭਗਵਾਨ ਨੇ ਮੈਨੂੰ ਵੀ ਪਤਾ ਘੋੜਾ ਨਹੀਂ ਉੱਡ ਸਕਦਾ, ਪਰ ਸੰਭਾਵਨਾ ਤੇ ਹੈ। ਕਹਿੰਦੇ, ਕੀ? ਕਹਿੰਦੇ, ਸੰਭਾਵਨਾ ਇਹ ਵੀ ਹੈ ਵੀ ਹੋ ਸਕਦਾ ਸਾਲ ਤੋਂ ਪਹਿਲਾਂ ਰਾਜਾ ਹੀ ਮਰ ਜਾਏ, ਸੰਭਾਵਨਾ ਇਹ ਵੀ ਹੈ ਹੋ ਸਕਦਾ ਮੈਂ ਹੀ ਮਰ ਜਾ, ਸੰਭਾਵਨਾ ਇਹ ਵੀ ਹੈ ਜਿਹੜਾ ਮੈਨੂੰ ਘੋੜਾ ਉਹਨੇ ਉਡਾਉਣ ਲਈ ਦਿੱਤਾ ਵੀ ਇਹਨੂੰ ਸਿਖਾ, ਹੋ ਸਕਦਾ ਘੋੜਾ ਹੀ ਮਰ ਜਾਏ, ਤੇ ਸੰਭਾਵਨਾ ਇਹ ਵੀ ਹੈ ਕਿ ਬਾਦਸ਼ਾਹ ਦਾ ਮਨ ਬਦਲ ਜਾਏ, ਤੇ ਸੰਭਾਵਨਾ ਇਹ ਵੀ ਹੈ ਕਿ ਜਿਹੜੇ ਉਹਦੇ ਕੰਨ ਭਰਦੇ ਨੇ ਚਾਪਲੂਸ, ਉਹ ਬਦਲ ਜਾਣ।
ਉਮੀਦ ਤੇ ਹੈ, ਸੰਭਾਵਨਾ ਤੇ ਹੈ। ਤੇਰੇ ਸਾਹਮਣੇ 1 ਸਾਲ ਲਈ ਬੈਠਾ, ਤੇਰਾ ਪਤੀ ਆ, ਸੰਭਾਵਨਾ ਤੇ ਜਿਉਂਦੀ ਰੱਖੀਏ। ਕੀ ਪਤਾ ਸਾਲ ਦੇ ਵਿੱਚ ਕੀ ਕੀ ਹੋ ਜਾਣਾ, ਕਿੰਨਾ ਕੁਝ ਬਦਲ ਜਾਂਦਾ। ਹੋ ਸਕਦਾ ਇਸ ਸਾਲ ਦੇ ਵਿੱਚ ਕੋਈ ਚੜ੍ਹ ਕੇ ਆ ਜਾਏ, ਕੋਈ ਜੰਗ ਲੱਗ ਜਾਏ, ਬੜੀਆਂ ਸੰਭਾਵਨਾਵਾਂ ਨੇ। ਤਾਂ ਕਰਕੇ ਬਈ ਕੀ ਪਤਾ, ਉਮੀਦਾਂ ਨਾ ਛੱਡਿਆ ਕਰੋ। ਕੋਈ ਨਵੀਂ ਪਾਲਿਸੀ ਆ ਜਾਏ, ਕੋਈ ਨਵੀਂ ਨੌਕਰੀ ਹੋਈ ਆ ਜਾਏ। ਕਦੇ ਸੋਚਿਆ ਸੀ ਅੱਜ ਤੋਂ 15 ਸਾਲ 20 ਸਾਲ ਪਹਿਲਾਂ ਪੱਤਰਕਾਰਾਂ ਨੇ ਕਿ ਹਰ ਪੱਤਰਕਾਰ ਜਿੱਥੇ ਜੀ ਕਰੇਗਾ ਬੋਲ ਲੱਗੇਗਾ। ਅਗਲਾ ਕਹਿੰਦਾ ਸੀ ਮੇਰੀ ਤੇ ਕੋਈ ਖਬਰ ਹੀ ਨਹੀਂ ਲਾਂਦਾ, ਮੈਂ ਤੇ ਲੇਖ ਲਿਖ ਦੇਣਾ, ਕੋਈ ਲਾਂਦਾ ਹੀ ਨਹੀਂ। ਆਰਟੀਕਲ ਮੈਂ ਲਿਖ ਦੇਣਾ, ਪੈਸੇ ਲੈ ਕੇ ਲੱਗਦੇ ਨੇ ਤੇ ਮੇਰੇ ਕੋਲ ਤੇ ਪੈਸਾ ਹੈ ਨਹੀਂ। ਹੁਣ ਅਗਲਾ ਫੇਸਬੁੱਕ ਤੇ ਪਾ ਦਿੰਦਾ। ਕਿੰਨਾ ਕੁਝ ਬਦਲ ਗਿਆ। ਸੰਭਾਵਨਾ ਤੇ ਹੈ। ਦੁਨੀਆ ਨੂੰ, ਸਮਾਜ ਨੂੰ ਬਦਲਣ ਵਾਸਤੇ ਸੰਭਾਵਨਾ। ਗੁਰੂ ਨਾਨਕ ਜੀ ਨੇ ਤੁਰੇ ਹੋਣਗੇ ਜਦੋਂ, ਅਗਲਾ ਕਹਿੰਦਾ ਇਕੱਲੇ ਹੀ ਤੁਰੇ ਜਾਂਦੇ ਹੋ, ਨਾਲ ਤੁਹਾਡੇ ਮਰਦਾਨਾ ਤੇ ਕੀ ਕਰ ਲੈਣਾ ਤੁਸਾਂ। ਮਹਾਰਾਜ ਨੇ ਕਿਹਾ ਸੰਭਾਵਨਾ ਤੇ ਹੈ, ਤੇ ਮਿਲ ਗਿਆ ਨਾ ਭਾਈ ਲੈਣਾ। ਫਿਰ ਉਮੀਦ, ਸੰਭਾਵਨਾ, ਤੇ ਕਿਤੇ ਨਾ ਕਿਤੇ ਉਸ ਸੋਚ ਨੂੰ ਗੁਰੂ ਗੋਬਿੰਦ ਸਿੰਘ ਵੀ ਮਿਲ ਸਕਦਾ। ਉਹ ਸੋਚ ਕਿਤੇ ਦੀ ਕਿਤੇ ਲੈ ਗਏ। ਸੰਭਾਵਨਾ ਰੱਖੀ ਦੀ। ਕੀ ਪਤਾ, ਸਮੀਕਰਨ ਬਦਲਦੇ ਰਹਿੰਦੇ ਹੈ ਜੀ, ਟਾਈਮ ਟੂ ਟਾਈਮ ਚੇਂਜ ਹੁੰਦੇ ਰਹਿੰਦੇ ਆ। ਤਾਂ ਕਰਕੇ ਇੰਨਾ ਨਾ ਹਾਰੋ ਵੀ ਮੇਰਾ ਕੈਨੇਡਾ ਦਾ ਵੀਜ਼ਾ ਨਹੀਂ ਲੱਗਾ। ਕੀ ਪਤਾ 1 ਸਾਲ 'ਚ ਕੀ ਕੁਝ ਹੋ ਜਾਣਾ। ਅੱਜ ਤੋਂ 20 ਸਾਲ ਪਹਿਲਾਂ ਸਾਰੇ ਪੰਜਾਬ ਨੇ, ਇੰਡੀਆ ਨੇ ਸੋਚਿਆ ਸੀ ਕਿ ਇੱਦਾਂ ਹਰ ਘਰ 'ਚੋਂ NRI ਸਭ ਕੈਨੇਡਾ ਨੂੰ ਨਿਕਲਣਗੇ। ਕਿਸੇ ਦਾ ਪੁੱਤ, ਕਿਸੇ ਦਾ ਪੋਤਾ, ਕਿਸੇ ਦਾ ਦੋਹਤਾ, ਕਿਸੇ ਦਾ ਭਤੀਜਾ, ਕਿਸੇ ਦਾ ਭਾਣਜਾ, ਕਿਸੇ ਦਾ ਚਾਚਾ, ਕਿਸੇ ਦਾ ਮਾਮਾ, ਕਿਸੇ ਦਾ ਤਾਇਆ। ਕੋਈ ਪਤਾ ਸੀ? ਟੱਬਰਾਂ ਦੇ ਟੱਬਰ ਨਿਕਲ ਜਾਣਗੇ। ਕਿਆ ਪਤਾ ਸੀ? ਅੱਜ ਤੋਂ 20 ਸਾਲ ਪਹਿਲਾਂ ਵੀ ਪੰਜਾਬ ਅੱਧਾ NRI ਹੋ ਜਾਏਗਾ। ਇਸ ਕਰਕੇ ਸੰਭਾਵਨਾ ਨਾ ਮਰਨ ਦਿਓ। ਹਰ ਚੀਜ਼ ਲਈ ਬਹੁਤ ਸਾਰੀਆਂ ਸੰਭਾਵਨਾਵਾਂ ਹੁੰਦੀਆਂ ਨੇ, ਯਾਦ ਰੱਖਣਾ। ਅੱਜ ਦਾ ਸੁਨੇਹਾ ਹੈ, ਹਾਰਨਾ ਨਹੀਂ, ਕਾਇਮ ਰਹਿਣਾ। ਗੱਲ ਹੀ ਕੋਈ ਨਹੀਂ। ਜੇ ਫਸੇ ਹੋਏ ਹੋ ਨਾ ਕਿਸੇ ਗੱਲ 'ਚ, ਰਾਹ ਨਿਕਲੇਗਾ, ਰਾਹ ਨਿਕਲੇਗਾ, ਰਾਹ ਨਿਕਲੇਗਾ, ਰਾਹ ਨਿਕਲੇਗਾ। ਸੰਭਾਵਨਾ ਹੈ, ਤੇਰੇ ਬਚਣ ਦੀ ਸੰਭਾਵਨਾ ਹੈ। ਬੜੇ ਰਾਹ ਹੈਗੇ। ਅੱਜ ਇੰਨਾ ਹੀ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ